हेलो फ्रेंड्स, दिस इज हरविंदर सिंह एंड वेलकम टू द यूट्यूब चैनल सपोर्ट फॉर एजुकेशन। ਅਤੇ ਇਸ ਵੀਡੀਓ ਵਿੱਚ ਅਸੀਂ ਸੋਲਵ ਕਰਾਂਗੇ ਪੀਐਸਈਬੀ ਕਲਾਸ 12th ਇੰਗਲਿਸ਼ ਦਾ ਮਾਡਲ ਟੈਸਟ ਪੇਪਰ 2 ਫॉर ਜਨਰਲ ਸਟੂਡੈਂਟਸ। ਤੇ 12th ਕਲਾਸ ਪੀਐਸਈਬੀ ਦਾ ਜਨਰਲ ਇੰਗਲਿਸ਼ ਦਾ ਪੇਪਰ ਹੈ। 3 ਘੰਟੇ ਦਾ ਸਮਾਂ ਹੈ, 80 ਮਾਰਕਸ ਦਾ ਪੇਪਰ ਹੈ। ਤੇ ਸਭ ਤੋਂ ਪਹਿਲਾ ਹੈਗਾ ਰੀਡਿੰਗ ਕੰਪਰੀਹੈਂਸ਼ਨ 16 ਮਾਰਕਸ ਦੀ, ਜਿਸ ਵਿੱਚ ਪਹਿਲਾ ਕੰਪਰੀਹੈਂਸ਼ਨ ਹੈ 10 ਮਾਰਕਸ ਦਾ। ਤੇ ਬ੍ਰੇਨ ਡਰੇਨ ਤੋਂ ਰਿਲੇਟਡ ਹੈਗਾ, ਤੇ ਅਸੀਂ ਇਸ ਨੂੰ ਪੜ੍ਹ ਲੈਂਦੇ। ਤੁਸੀਂ ਵੀ ਇਸ ਨੂੰ ਸਟੱਡੀ ਕਰ ਸਕਦੇ ਹੋ। ਫਟਾਫਟ ਇਸ ਨੂੰ ਇੱਕ ਵਾਰੀ ਰੀਡਿੰਗ ਮਾਰ ਲਓ। ठीक है जी, हम देखते हैं इससे क्वेश्चन आंसर्स। द टर्म ब्रेन ट्रेन इज आल्सो रेफर्ड एज, दिस आंसर है ह्यूमन कैपिटल फ्लाइट। अगला क्वेश्चन है द ब्रेन ड्रेन हैज टेरिबल कॉन्सिक्वेंसेस ऑन द इकोनॉमिक डेवलपमेंट ऑफ, दिस आंसर है सेंडिंग कंट्रीज। भी ਜਿਹੜੀ ਕੰਟਰੀ ਤੋਂ ਬੰਦਾ ਜਾਂਦਾ ਹੈ ਤੇ ਉਸ ਦੀ ਇਕਨੋਮਿਕ ਡਿਵੈਲਪਮੈਂਟ ਤੇ ਬ੍ਰੇਨ ਡਰੇਨ ਦਾ ਜਿਹੜਾ ਇਫੈਕਟ ਹੈ ਉਹ ਹੁੰਦਾ ਹੈ। ਵਿਚ ਟਰਮ ਰੈਫਰਸ ਟੂ ਐਜ਼ ਹਿਊਮਨ ਕੈਪੀਟਲ ਫਲਾਈਟ, ਦਿਸ ਆਂਸਰ ਹੈ ਬ੍ਰੇਨ ਡਰੇਨ। ਤੇ ਪੈਰੇ ਵਿੱਚ ਦਿੱਤਾ ਗਿਆ ਪੈਸੇਜ ਵਿੱਚ। ਤੇ ਅਗਲਾ ਪੁਸ਼ ਫੈਕਟਰਸ ਇੰਕਲੂਡ ਤੇ ਲੋ ਵੇजेस ਅਤੇ ਲੈਕ ਆਫ ਸੈਟੀਸਫੈਕਟਰੀ ਵਰਕਿੰਗ ਕੰਡੀਸ਼ਨਸ ਹੈ। ਦੋਨੋਂ ਹੀ ਆਪਸ਼ਨਸ ਠੀਕ ਨੇ ਤੇ ਤੀਜੀ ਆਪਸ਼ਨ ਹੈ ਬੋਥ ਏ ਐਂਡ ਬੀ, ਤੇ ਆਪਸ਼ਨ ਸੀ ਇਜ਼ ਦਾ ਕਰੈਕਟ ਆਂਸਰ। ਇਸ ਤੋਂ ਬਾਅਦ ਹੈ ਪੁਲ ਫੈਕਟਰਸ ਇੰਕਲੂਡ ਇੰਟੈਲੈਕਚੁਅਲ ਫਰੀडम ਇਜ਼ ਦਾ ਰਾਈਟ ਆਂਸਰ ਏ। ਇਸ ਤੋਂ ਬਾਅਦ ਹੈ ਬ੍ਰੇਨ ਡਰੇਨ ਹੈਵ ਨੈਗੇਟਿਵ ਇੰਪੈਕਟ ਔਨ, ਇਜ਼ ਦਾ ਆਂਸਰ ਹੈ ਇਕਨੋਮਿਕ ਪ੍ਰੋਸਪੈਕਟਸ। ਤੇ ਅਗਲਾ ਕੁਐਸਚਨ ਹੈ व्हाट डू यू मीन बाय द टर्म ब्रेन ड्रेन, कि ब्रेन ड्रेन ਕੀ ਹੁੰਦਾ ਹੈ। ਤੇ ਇਸ ਦਾ ਆਨਸਰ ਅਸੀਂ ਲਿਖ ਸਕਦੇ ਹਾਂ ਇਟ ਇਜ਼ ਅ ਨੇਮ ਗਿਵਨ ਟੂ ਦ ਐਕਟੀਵਿਟੀ ਆਫ ਸਕਿਲਡ ਪੀਪਲ ਆਫ ਅ ਕੰਟਰੀ ਮਾਈਗ੍ਰੇਟਿੰਗ ਟੂ ਅ ਫੋਰਨ ਕੰਟਰੀ ਫॉर better prospects। ਤੇ ਇਸ ਦਾ ਆਨਸਰ ਹੈ ਇਟ ਇਜ਼ ਅ ਨੇਮ ਗਿਵਨ ਟੂ ਦ ਐਕਟੀਵਿਟੀ ਆਫ ਸਕਿਲਡ ਪੀਪਲ ਆਫ ਅ ਕੰਟਰੀ ਮਾਈਗ੍ਰੇਟਿੰਗ ਟੂ ਅ ਫੋਰਨ ਕੰਟਰੀ ਫॉर better prospects। ਇਸ ਦਾ ਆਨਸਰ ਹੈ। ਤੇ ਅਗਲਾ ਹੈ enumerate the push factors that lead to brain drain, this is the answer है low wages and lack of satisfactory working and living conditions। they are दो factors ने push factors। इस तो बाद है fill in the blank with suitable word from the passage, every citizen must dash for development of nation wholeheartedly, this is the answer है contribute। ते अगला क्वेश्चन है who are taking their investments abroad, entrepreneurs। ते अगला जेड़ा पैसेज वो देख लेंदे आ, read the following passage and answer the questions given below। ਤੇ 6 ਮਾਰਕਸ ਦਾ ਹੈਗਾ ਹੈਲਥ ਐਂਡ ਹਾਈਜੀਨ ਤੋਂ ਰਿਲੇਟਡ, ਤੇ ਇਸ ਨੂੰ ਤੁਸੀਂ ਦੇਖ ਸਕਦੇ ਹੋ। ਤੇ ਇਸ ਦਾ ਸੈਕੰਡ ਪਾਰਟ ਹੈਗਾ ਦੂਜੇ ਪੇਜ ਵਿੱਚ। ਤੇ ਆਓ ਹੁਣ ਅਸੀਂ ਇਸ ਦੇ ਕੁਐਸਚਨ ਆਨਸਰਸ ਕਰਦੇ ਹਾਂ। ਹਾਈਜੀਨ ਰੈਫਰਸ ਟੂ ਪ੍ਰੈਕਟਿਸਿਸ that lead to good health through, ਤੇ ਇਸ ਦਾ ਆਨਸਰ ਹੈ ਬੈਲੈਂਸਡ ਡਾਈਟ। ਇਸ ਤੋਂ ਬਾਅਦ ਹੈ ਲਾਈਫ will become worthless through gambling and drinking। third question, what does the term health refers to? It refers to sound mind and physically fit body free from any sickness or disorder। Can a wealthy but unhealthy man enjoy life? This answer is no, a wealthy but unhealthy man cannot enjoy life। The answer is no। They fill in the blank with suitable word from the passage, the selection in army service is made purely on health, ਕਿਉਂਕਿ ਜਿਹੜਾ ਹੈਲਥ ਉਹ ਫਿਜ਼ੀਕਲ ਹੈਲਥ ਨਹੀਂ ਮੈਂਟਲ ਹੈਲਥ ਵੀ ਹੁੰਦਾ, ਤੇ ਆਰਮੀ ਵਿੱਚ ਜਿਹੜੀ ਸਿਲੈਕਸ਼ਨ ਔਨ ਦਾ ਬੇਸਿਸ ਆਫ ਹੈਲਥ ਹੈ ਉਹ ਹੁੰਦੀ ਆ। ਮੈਚ ਦ ਕੋਲਮ ਵਿਦ ਐਂਟੋਨਿਮਸ, ਐਂਟੋਨਿਮਸ ਹੁੰਦਾ ਹੈਵਿੰਗ ਦ ਡਿਫਰੈਂਟ ਮੀਨਿੰਗਸ, ਆਪੋਜ਼ਿਟ ਮੀਨਿੰਗਸ ਰਾਦਰ। ਤੇ ਫਰੈਸ਼ ਦਾ ਹੋ ਗਿਆ ਸਟੇਲ, ਤੇ ਪ੍ਰੀਜ਼ਰਵ ਦਾ ਹੋ ਗਿਆ ਡਿਸਟਰੋਏ। ਤੇ ਇਸ ਤੋਂ ਬਾਅਦ ਪ੍ਰੈਸੀ ਲਿਖਣੀ 4 ਮਾਰਕਸ ਦੀ, 20 ਮਾਰਕਸ ਦੀ ਰਾਈਟਿੰਗ ਸਕਿੱਲ, ਗ੍ਰਾਮਰ ਅਤੇ ਟ੍ਰਾਂਸਲੇਸ਼ਨ। ਤੇ ਜਿਹੜਾ ਪ੍ਰੈਸੀ ਹੈ ਤੁਸੀਂ ਆਪ ਹੀ ਲਿਖ ਸਕਦੇ ਹੋ ਟਾਈਮ ਮੈਨੇਜਮੈਂਟ ਤੋਂ ਰਿਲੇਟਡ। ਤੇ 1/3 ਵਿੱਚ 1/3 ਕਰਕੇ ਲਿਖਣਾ ਚੰਗੀ ਤਰ੍ਹਾਂ। ਤੁਸੀਂ ਵੀ ਲਿਖਿਆ ਹੋਇਆ ਡੂ ਇਟ ਯੋਰਸੈਲਫ, ਕਿ ਚੰਗੀ ਤਰ੍ਹਾਂ ਤੁਸੀਂ ਲਿਖ ਸਕਦੇ ਹੋ। ਇਸ ਤੋਂ ਬਾਅਦ ਹੈ ਅਟੈਂਪਟ 2 ਲੈਟਰਸ ਵਿੱਚੋਂ ਕੋਈ ਵੀ। ਤੇ ਪਹਿਲਾ ਇਮੇਜਿਨ ਯੂ ਆਰ ਹਿਮਾਲਿਆ, ਰਾਈਟ ਅ ਲੈਟਰ ਟੂ ਡਿਪਟੀ ਕਮਿਸ਼ਨਰ ਆਫ ਯੋਰ ਡਿਸਟ੍ਰਿਕਟ ਮੇਕਿੰਗ ਆਊਟ ਅ ਕੇਸ ਫॉर ਓਪਨਿੰਗ ਆਫ ਅ ਡਿਸਪੈਂਸਰੀ ਇਨ ਯੋਰ ਏਰੀਆ। ਤੇ ਅਸੀਂ ਇਹ ਟਾਈਪ ਕੀਤੀ ਹੋਈ ਹੈ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿਹੜਾ ਫਾਰਮੈਟ ਫੋਲੋ ਕੀਤਾ। ਪਹਿਲੇ ਆਪਣਾ ਐਡਰੈਸ, ਫਿਰ ਡੇਟ, ਫਿਰ ਜਿਸ ਨੂੰ ਲੈਟਰ ਲਿਖਣੀ, ਉਸ ਤੋਂ ਬਾਅਦ ਸਬਜੈਕਟ, ਫਿਰ ਸਰ, ਤੇ ਉਸ ਤੋਂ ਬਾਅਦ ਬੋਡੀ ਆਫ ਦਾ ਲੈਟਰ ਦੇਖ ਸਕਦੇ ਹੋ ਤੁਸੀਂ ਕਿ ਬੋਡੀ ਆਫ ਦਾ ਲੈਟਰ ਵਿੱਚ ਕੀ ਲਿਖਿਆ ਹੋਇਆ। ਤੇ ਅੰਤ ਵਿੱਚ ਯੋਰਸ ਫੇਥਫੁਲੀ। ਤੇ ਹੁਣ ਇਹ ਹਿਮਾਲਿਆ ਨੇ ਲੈਟਰ ਲਿਖੀ ਸੀ, ਕਿ ਸਾਨੂੰ ਕੁਐਸਚਨ ਵਿੱਚ ਦਿੱਤਾ ਵੀ ਹੋਇਆ ਵੀ ਹਿਮਾਲਿਆ ਨੇ ਲੈਟਰ ਲਿਖੇ, ਤੇ ਅੰਤ ਵਿੱਚ ਅਸੀਂ ਲਿਖਤਾ ਯੋਰਸ ਫੇਥਫੁਲੀ ਹਿਮਾਲਿਆ। ਨਿਊਜ਼ਪੇਪਰ ਹੈਡਲਾਈਨ ਜਾਂ ਈਮੇਲ ਵਿੱਚੋਂ ਇੱਕ ਕਰਨਾ। ਤੇ ਨਿਊਜ਼ਪੇਪਰ ਹੈਡਲਾਈਨ ਹੈ ਪੈਨ ਹੈਵ ਟੂ ਫਰੇਮ ਡੀਜ਼ਲ ਰੂਲਸ ਫॉर ਟਰੈਕਟਰਸ। ਤੇ 1-2 ਲਾਈਨਾਂ ਇਸ ਦੇ ਬਾਰੇ ਲਿਖਣੀਆਂ ਹਨ, ਤੇ ਅਸੀਂ ਲਿਖ ਦਿੱਤੀਆਂ ਹਨ, ਤੇ ਤੁਸੀਂ ਉਸ ਨੂੰ ਦੇਖ ਸਕਦੇ ਹੋ। The oil ministry has set up a high level panel to help frame fuel economy rules for tractors to moderate their diesel consumption. It constitutes almost 7.7% of India's annual diesel use। ਤੇ ਉਸ ਤੋਂ ਬਾਅਦ ਈਮੇਲ ਦਾ ਫਾਰਮੈਟ 2, ਜਿਸ ਨੂੰ ਤੁਸੀਂ ਈਮੇਲ ਲਿਖਣੀ ਹੈ
@ ਤੇ ਅਸੀਂ ਇੱਥੇ ਬਲੈਂਕ ਛੱਡਿਆ, ਪਰ ਤੁਸੀਂ ਇੱਧਰ ਕੋਈ ਵੀ ਈਮੇਲ ਲਿਖ ਦੇਣਾ ਜਿਸ ਨੂੰ ਤੁਸੀਂ ਈਮੇਲ ਹੈ ਉਹ ਲਿਖ ਰਹੇ ਹੋ। ਤੇ ਇਸ ਤੋਂ ਬਾਅਦ ਡੇਟ ਦਾ ਫਾਰਮੈਟ ਦੇਖ ਲਓ, @CC BCC ਜਾਂ ਬਲੈਂਕ ਛੱਡ ਦੇਣਾ। ਫਿਰ ਸਬਜੈਕਟ, ਤੇ ਹੁਣ ਜਿਵੇਂ ਰਾਮ ਸਵਰੂਪ ਸਾਨੂੰ ਦਿੱਤਾ ਹੋਇਆ ਕਿ ਰਾਮ ਸਵਰੂਪ ਹੈ, ਜੇ ਮੀਨਸ ਕਿ ਕੋਈ ਵੀ ਜਿਹੜਾ ਲਿਖ ਰਿਹਾ ਤੇ ਜੇ ਹੋ ਸਕਦਾ ਕਿ ਦਿੱਤਾ ਵੀ ਹੋਏ ਕਿ ਰਾਮ ਸਵਰੂਪ ਲਿਖ ਰਿਹਾ, ਤੇ ਤੁਸੀਂ ਇਸ ਤਰ੍ਹਾਂ ਤੁਸੀਂ ਈਮੇਲ ਹੈ ਉਹ ਲਿਖ ਸਕਦੇ ਹੋ। ਤੇ ਐਂਡ ਵਿੱਚ ਇਸ ਤਰ੍ਹਾਂ ਤੁਸੀਂ ਐਂਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਟ੍ਰਾਂਸਲੇਸ਼ਨ ਦਾ ਫੋਲੋਇੰਗ ਸੈਂਟੈਂਸਸ ਇਨਟੂ ਪੰਜਾਬੀ ਹਿੰਦੀ। ਤੇ ਸੈਂਟੈਂਸ ਆਈ ਹੈਵ ਨਾਟ ਟਰਾਈਡ ਟੂ ਕਨਵਿੰਸ ਹਰ, ਤੇ ਇਸ ਦਾ ਪੰਜਾਬੀ ਵਿੱਚ ਹੋਏਗਾ ਮੈਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਤੇ ਹਿੰਦੀ ਵਿੱਚ ਲਿਖ ਸਕਦੇ ਹੋ मैंने उसको मनाने की कोशिश नहीं की है। ਇਸ ਤੋਂ ਬਾਅਦ ਹਰ ਗ੍ਰੈਂਡਮਦਰ हैड नॉट बीन ईटिंग सिंस मॉर्निंग, ਉਸੇ ਦਾਦੀ ਜੀ ਸਵੇਰ ਤੋਂ ਖਾਣਾ ਨਹੀਂ ਖਾ ਰਹੇ ਹਨ। उसके दादी जी सुबह से खाना नहीं खा रहे हैं, ਤੇ ਹਿੰਦੀ ਵਿੱਚ ਆ ਸਕਦਾ ਜੇ ਕਿਸੇ ਨੇ ਹਿੰਦੀ ਵਿੱਚ ਲਿਖਣਾ ਹੋਵੇ। ओबे योर टीचर, अपने अध्यापक की आज्ञा का अपने अध्यापक की आज्ञा का पालन करो पंजाबी ਵਿੱਚ, ਤੇ ਹਿੰਦੀ ਵਿੱਚ ਆ ਜਾਏਗਾ अपने अध्यापक की आज्ञा का पालन करे। ਤੇ ਪੰਜਾਬੀ ਹਿੰਦੀ ਵਿੱਚੋਂ ਕੋਈ ਵੀ ਇੱਕ ਵਿੱਚ ਤੁਸੀਂ ਲਿਖ ਸਕਦੇ ਹੋ ਜਿਸ ਵਿੱਚ ਤੁਸੀਂ ਕੰਫਰਟੇਬਲ ਹੋ। ਤੇ ਇਸ ਤੋਂ ਬਾਅਦ ਹੈ ਟ੍ਰਾਂਸਲੇਟ ਟੂ ਇੰਗਲਿਸ਼, ਹਿੰਦੀ ਪੰਜਾਬੀ ਵਿੱਚ ਸਾਨੂੰ ਦਿੱਤਾ ਹੋਇਆ ਤੇ ਅਸੀਂ ਇੰਗਲਿਸ਼ ਵਿੱਚ ਲਿਖਣਾ ਹੈ ਕਿ ਮਨਜੀਤ ਇਮਾਨਦਾਰ ਹੈ, ਇਜ਼ ਮਨਜੀਤ ਓਨੈਸਟ, ਅਸੀਂ ਸੜਕ ਦੇ ਨਿਯਮਾਂ ਦਾ ਪਾਲਨ ਕਰਦੇ ਹਾਂ, ਵੀ ਓਬੇ ਦ ਟ੍ਰੈਫਿਕ ਰੂਲਸ। उसने चाह पी ली है, he has taken tea। तो उसके बाद डिटर्मिनर्स, he always keeps some money in wallet for emergencies। I get up early in the morning, I covered my face and wept। तो इस तरह से इसमें कर सकते हैं। इसके बाद फिलअप, he is crazy about singing, I am always ready to learn new things। तो infinitive इस टू infinitive ऐसे पर फिल किया ਦੂਜੇ ਵਾਲੇ ਚ। ਤੇ ਇਸ ਤੋਂ ਬਾਅਦ ਰੀਰਾਈਟ ਦ ਗਿਵਨ ਸੈਂਟੈਂਸਸ ਐਸ ਡਾਇਰੈਕਟਡ। ਤੇ ਹੁਣ ਇਸ ਸੈਂਟੈਂਸ ਨੂੰ ਨਾ ਇਸ ਤਰ੍ਹਾਂ ਲਿਖਣਾ ਵੀ ਟੂ ਨੂੰ ਰਿਮੂਵ ਕਰਕੇ, ਜਿਵੇਂ ਅਸੀਂ ਇੰਗਲਿਸ਼ ਪੰਜਾਬੀ ਵਿੱਚ ਕਰਦੇ ਨਾ ਵਾਕ ਵਟਾਂਦਰਾ ਟ੍ਰਾਂਸਫਾਰਮੇਸ਼ਨ ਆਫ ਸੈਂਟੈਂਸਸ, ਤੇ ਇਸੇ ਤਰ੍ਹਾਂ ਇੰਗਲਿਸ਼ ਵਿੱਚ ਹੈ ਹੀ ਇਜ਼ ਟੂ ਹੈਪੀ ਟੂ ਟੈਲ, ਤੇ ਇਸ ਦਾ ਹੋ ਜਾਏਗਾ ਹੀ ਇਜ਼ ਸੋ ਹੈਪੀ ਦੈਟ ਹੀ ਕੈਨੋਟ ਟੈਲ। ਹੁਣ ਹੈ ਚੇਂਜ ਦ ਡਿਗਰੀ ਆਫ ਕੰਪੈਰੀਜ਼ਨ, ਬੁਲੇਟ ਟ੍ਰੇਨਸ ਰਨ faster than mail trains, ਇਸ ਦਾ ਹੋ ਜਾਏਗਾ mail trains do not run as fast as the bullet trains। ਇਸ ਤੋਂ ਬਾਅਦ ਐਕਟਿਵ ਨੂੰ ਪੈਸਿਵ ਵੌਇਸ ਵਿੱਚ ਕਨਵਰਟ ਕਰਨਾ, ਅਰਜੁਨ sees a deer is seen by Arjun। had you taken tea, had tea been taken by you। ਉਸ ਤੋਂ ਬਾਅਦ speech, direct to indirect speech, he said to me shall we ever meet again, he wondered if we would ever meet again। ਤੇ ਇਸ ਤੋਂ ਬਾਅਦ ਆ ਗਿਆ ਲਿਟਰੇਚਰ, ਗ੍ਰਾਮਰ ਪਾर्ट ਹੋ ਗਿਆ ਖਤਮ, ਰੀਡਿੰਗ ਕੰਪਰੀਹੈਂਸ਼ਨ ਦਾ ਪਾर्ट ਵੀ ਹੋ ਗਿਆ। ਤੇ ਲਿਟਰੇਚਰ ਸਭ ਤੋਂ ਪਹਿਲਾਂ 10 ਆਬਜੈਕਟਿਵ ਟਾਈਪ ਕੁਐਸਚਨਸ ਨੇ, ਤੇ 5 ਇੰਟੈਂਸਿਵ ਸਟੱਡੀ ਵਾਲੇ ਲੈਸਨ, 5 ਐਕਸਟੈਂਸਿਵ ਸਟੱਡੀ ਵਾਲੇ। ਤੇ ਅਕੋਰਡਿੰਗ ਟੂ ਹਸਨ ਹੂ ਵਰ ਨਰਡਸ, ਇਸ ਦਾ ਆਨਸਰ ਆ ਜਾਏਗਾ ਅਕੋਰਡਿੰਗ ਟੂ ਹਸਨ ਹਾਰਡ ਵਰਕਰਸ ਵਰ ਨਰਡਸ। ਨੇਮ ਦ ਰਾਈਟਰ ਆਫ ਦ ਚੈਪਟਰ ਦ ਮਾਰਚ ਕਿੰਗ, ਕੈਥਲੀਨ ਲਿਟਲ ਬੇਕਲੈਸ। ਰਾਈਟਰਸ ਦੇ ਨਾਮ ਸਾਰਿਆਂ ਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਹਨ। ਇਸ ਤੋਂ ਬਾਅਦ ਦ ਫਰਸਟ ਰਿਕੁਆਇਰਮੈਂਟ ਆਫ ਸਿਵਿਲਿਟੀ ਇਜ਼ ਟੂ ਐਕਨੋਲੇਜ ਅ ਸਰਵਿਸ, ਟਰੂ ਜਾਂ ਫਾਲਸ, ਤੇ ਇਟ ਇਜ਼ ਟਰੂ। ਤੇ ਇਸ ਤੋਂ ਬਾਅਦ ਚੂਜ਼ ਦ ਕਰੈਕਟ ਆਪਸ਼ਨ ਆਫ ਦ ਡਿਜ਼ੀਜ਼ ਵਿਚ ਲੂਸੀਆ ਵਾਸ ਸਫਰਿੰਗ। ਤੇ ਦੋ ਬ੍ਰਦਰਸ ਦੀ ਸਿਸਟਰ ਸੀਗੀ ਲੂਸੀਆ, ਤੇ ਉਸਨੂੰ ਕਿਹੜੀ ਪ੍ਰੋਬਲਮ ਸੀਗੀ, ਟਿਊਬਰਕਲੋਸਿਸ ਆਫ ਦ ਸਪਾਈਨ ਸੀਗੀ, ਪਰ ਟਿਊਬਰਕਲੋਸਿਸ ਦੀ ਆਪਸ਼ਨ ਇੱਥੇ ਇਜ਼ ਦ ਰਾਈਟ ਆਨਸਰ। What was Dr. Bernard's father's attitude towards life? He believed that God tests man through suffering। Who was the head girl of Miss Beam's school? Millie। Who was General's cook? Prohar। Dash is the writer of the gold frame, R.K. Lakshman। Kala Khan was the dentist, true or false? That is true। Where were Karam Singh and Man Singh posted? They were posted at Burma front। ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਈਜ਼ੀ ਕੁਐਸਚਨਸ ਆਣੇ ਨੇ, ਰਾਈਟਰ ਦੇ ਨਾਮ ਤੇ ਪਾਤਰਾਂ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਹੈ ਪੋਇਟਰੀ ਵਿੱਚ ਰੀਡ ਦ ਫੋਲੋਇੰਗ ਲਾਈਨਸ ਐਂਡ ਆਨਸਰ ਦ ਕੁਐਸਚਨ ਦੈਟ ਫੋਲੋ। ਤੇ ਟੂ ਰੂਟਸ ਡਾਈਵਰਜ ਇਨ ਯੈਲੋ ਵੁੱਡ ਐਂਡ ਸੌਰੀ I couldn't not travel both, ਤੇ the road not taken ਵਿੱਚੋਂ ਹੈਗਾ, ਤੇ ਤੁਸੀਂ ਪੜ੍ਹ ਸਕਦੇ ਹੋ ਬਾਕੀ ਲਾਈਨਾਂ ਵੀ। ਨੇਮ ਦਾ poem and the poet, the poem ਹੈ The Road Not Taken, ਤੇ poet ਹੈ Robert Frost। Rhyme scheme of the first 4 lines। So rhyme scheme ਦੇਖੀ ਤੇ would ਨੂੰ ਅਸੀਂ ਕਹਿ ਦਿੰਦੇ ਆ A, both ਨੂੰ B, ਤੇ would ਤੇ stood ਮੈਚ ਹੋ ਰਿਹਾ ਤੇ A B A, ਤੇ could ਤੇ both ਮੈਚ ਨਹੀਂ ਹੋ ਰਿਹਾ, ਤੇ one ਨਾਲ ਵੀ ਮੈਚ ਨਹੀਂ ਹੋ ਰਿਹਾ, ਤੇ ਹੋ ਜਾਏਗਾ C, A B A C। ਇਸ ਦਾ ਆਨਸਰ ਹੈ A B A C। ਅਗਲਾ, what is the poet sorry about? He is sorry that he could not travel on both roads। What is the symbolic meaning of the two different paths in the woods? What the one path is for the ordinary people, the other less traveled path is for extraordinary people। ਤੇ ਅਸੀਂ poem ਦੀ explanation video ਬਣਾਈ ਹੋਈ ਹੈ, ਉਸ ਵਿੱਚ ਡਿਟੇਲ ਵਿੱਚ ਐਕਸਪਲੇਨ ਕੀਤਾ ਹੋਇਆ। ਜੇ ਕਿਸੇ ਨੂੰ ਵੀਡੀਓ ਦੇਖਣੀ ਹੋ ਤੇ ਸਾਡੇ YouTube ਚੈਨਲ ਸਪੋਰਟ ਫॉर ਐਜੂਕੇਸ਼ਨ ਵਿੱਚ ਦੇਖ ਸਕਦਾ ਹੈ।
ਤੇ ਅਗਲਾ ਪ੍ਰੇਅਰ ਆਫ ਦਾ ਵੁੱਡਸ ਵਿੱਚੋਂ ਲਾਈਨਾਂ ਦਿੱਤੀਆਂ ਹੋਈਆਂ ਤੇ ਤੁਸੀਂ ਇਸ ਨੂੰ ਸਟੱਡੀ ਕਰ ਸਕਦੇ ਹੋ। ਆਮ ਦਾ ਬੀਮ that holds your house, the board of your table, the bed on which you lie and the timber that built your boat। ਤੇ ਇਹ ਵਾਲੀ ਲਾਈਨਾਂ ਦਿੱਤੀਆਂ ਹੋਈਆਂ। name the poem and the poet। the poem is prayer of the woods and the poet is not known ਜਾਂ anonymous ਵੀ ਤੁਸੀਂ ਲਿਖ ਸਕਦੇ ਹੋ। write down the line in which the poem in which write down the line in the poem that explains the wood accompanies us from birth to death। ਤੇ ਇਸ ਲਾਈਨ ਵਿੱਚ ਦਿੱਤਾ ਹੋਇਆ ਨਾ I am the handle of your home, the door of your homestead, the wood of your cradle, मतलब कि जो छोटा बच्चा ਹੁੰਦਾ ਤਾਂ ਉਸੇ wood ਹੈ ਤੇ birth ਹੋ ਗਿਆ and the shell of your coffin ਤੇ death ਤੇ birth to death ਇਸ ਲਾਈਨ ਵਿੱਚ ਹੈ I am the handle of your hoe ਤੇ ਲੈ ਕੇ coffin ਤੱਕ ਇਸ ਦਾ ਆਨਸਰ ਹੈ। Who is the speaker in the poem? The wood or the tree is the speaker in the poem। What is the prayer of woods to the human beings? The woods pray to human beings not to harm them। ਵੀ ਸਾਨੂੰ ਦਰਖਤਾਂ ਨੂੰ woods ਨੂੰ ਹਾਰਮ ਨਹੀਂ ਕਰਨਾ ਚਾਹੀਦਾ, ਪੇੜ ਨਹੀਂ ਕੱਟਣੇ ਚਾਹੀਦੇ। ਇਸ ਤੋਂ ਬਾਅਦ ਸੈਂਟਰਲ ਆਈਡੀਆ ਲਿਖਣਾ 3 ਮਾਰਕਸ ਦਾ ਤੇ ਦੋ ਵਿੱਚੋਂ ਕੋਈ ਵੀ ਇੱਕ ਪਰ ਅਸੀਂ ਦੋਨੋਂ ਹੀ ਸੋਲਵ ਕੀਤੇ ਹੋਏ ਹਨ ਔਨ ਫਰੈਂਡਸ਼ਿਪ। ਤੇ ਇਸ ਵਿੱਚ ਅਸੀਂ ਲਿਖ ਸਕਦੇ ਹਾਂ ਪੋਇਮ ਇਜ਼ ਰਿਟਨ ਬਾय ਖਲੀਲ ਜਿਬਰਾਨ। ਹੀ ਟੈਲਸ ਅਸ ਅਬਾਊਟ friendship by praising its virtues and advantages। A friend is a God's gift। He stands by us through thick and thin। He can read our thoughts even if we do not express them। Joys become double and sorrows half when shared with a friend। The friendship ਦੀ ਅਹਿਮੀਅਤ ਦੇ ਬਾਰੇ ਸਾਨੂੰ ਦੱਸਿਆ ਗਿਆ ਹੈ। ਇਸ ਤੋਂ ਬਾਅਦ ਹੈ On His Blindness। The poem On His Blindness is written by John Milton। In the poem, the poet feels restless, who thinks that being blind, he would not be able to make proper use of talent given to him by God. But soon he realizes that God is very kind to his creatures। God does not want any return for gifts he had given to human beings। एक सेकंड करेक्शन कर लिया थोड़ी सी। Here given to human beings, God does not want man to work to please him। Those who accept God's will cheerfully are his best servants। ਤੇ ਹੁਣ ਅਸੀਂ ਦੇਖਦੇ ਹਾਂ ਇਸ ਤੋਂ ਬਾਅਦ ਕੁਐਸਚਨ ਆਨਸਰ ਤੇ ਕੋਈ ਵੀ ਤਿੰਨ ਕਰਨੇ ਆ। why did the narrator render attendance to Hassan every time? Hassan's attendance problem which है Hassan would beg for attendance in such a manner that the narrator could not say no। She did not want that attendance shortage should affect his appearance in final examination। ਤੇ ਇਸ ਕਰਕੇ ਸੁਧਾ ਮੂਰਤੀ ਜੀ ਹਸਨ ਨੂੰ ਅਟੈਂਡੈਂਸ ਹਮੇਸ਼ਾ ਉਸਦੀ ਪੂਰੀ ਕਰ ਦਿੰਦੀ ਸੀ। How did Philip manage to get a clean dress? The March King which है his music teacher's wife, Mrs. Esputa, gave him a white shirt। The shirt was large and she fitted it with the help of pins। ਤੇ ਮਿਸਿਸ ਐਸਪੂਟਾ ਨੇ ਉਸਨੂੰ ਇੱਕ ਸ਼ਰਟ ਦਿੱਤੀ ਸੀ। ਠੀਕ ਹੈ ਜੀ, ਹੁਣ ਅਸੀਂ ਵਧਦੇ ਹਾਂ ਅੱਗੇ। Describe the glow of pleasure that the narrator experienced on saying please। The bus conductor behaved in a very courteous manner even though the narrator had no money to pay for the bus fare। This was a glow of pleasure that the narrator experienced। कि उसको पैसे नहीं सन फिर भी बस कंडक्टर है बहुत ही चंगी तरह courteous manner बहुत ही प्यार नाल पेश आया। ਤੇ ਇਸ ਤੋਂ ਬਾਅਦ ਹੈ what did the narrator learn at the well house। बहुत important question है the story of my life chapter ਵਿੱਚੋਂ। at the well house as a cool stream of water gushed over narrator's hand and Suleiman spelled into the other word water। The narrator felt that mystery of language was revealed to her। This living word awakened her soul, gave it light, hope and joy। The main line है the mystery of language was revealed to her। Next to Bada, how were the convicts punished when they failed to work properly? Gadri Baba Singh Kalapani jail। ਤੇ ਇਸ ਵਿੱਚ ਅਸੀਂ ਲਿਖ ਸਕਦੇ ਹਾਂ if the prisoners failed to extract 30 pounds of coconut oil each and pound coconut husk to produce coir thread, they were made to face filthy abuse and were given up to 30 whip lashes। ਬਹੁਤ ਜ਼ਿਆਦਾ ਜ਼ੁਲਮ ਹੁੰਦੇ ਸੀਗੇ। ਤੇ ਅਗਲਾ ਕੁਐਸਚਨ ਹੈ ਉਸ ਤੋਂ ਬਾਅਦ ਵੱਡੇ ਕੁਐਸਚਨ ਹੈ ਨਹੀਂ ਛੋਟੇ ਹੀ ਨੇ ਮੀਨਸ ਕਿ ਦੂਜੇ ਪਾਰਟ ਦੂਜੇ ਸੈਕਸ਼ਨ ਵਿੱਚੋਂ। Answer any two of the following questions in 20 to 30 words। How was Hukin's bleeding finger a flag of victory? ਵੇ ਹੁਕਿਨ ਦੀ ਜਿਹੜੀ ਬਲੀਡਿੰਗ ਫਿੰਗਰ ਸੀ ਜਿਸ ਵਿੱਚ ਡੌਗ ਨੇ ਬਾਈਟ ਕਰ ਦਿੱਤਾ ਸੀਗਾ ਫਲੈਗ ਆਫ ਵਿਕਟਰੀ ਕਿਸ ਤਰ੍ਹਾਂ ਸੀ? ਹੁਕਿਨਸ bleeding finger was a flag of victory because he hoped to get some damages through the police। ਉਸਨੂੰ ਉਮੀਦ ਸੀ ਕਿ ਉਸਨੂੰ ਪੁਲਿਸ ਤੋਂ ਕੋਈ ਮੁਆਵਜ਼ਾ ਹੈ ਉਹ ਮਿਲੂਗਾ। ਅਗਲਾ what was customers complaint regarding the frame? ਕਿ ਕਸਟਮਰ ਦੀ ਕੀ ਕੰਪਲੇਂਟ ਸੀ? The customer complained that Datta had given him a square frame instead of a cut mount with an oval shape। ਉਸਨੂੰ cut mount with an oval shape ਦੇਣਾ ਸੀਗਾ ਪਰ ਦੱਤਾ ਨੇ ਉਸਨੂੰ square frame ਦੇ ਦਿੱਤਾ ਤੇ ਪਤਾ ਹੀ ਨਹੀਂ ਲੱਗਿਆ ਕਸਟਮਰ ਨੂੰ ਕਿ ਦੂਜੀ ਕਿਸੇ ਹੋਰ ਦੀ ਫੋਟੋ ਲਗਾ ਦਿੱਤੀ ਹੈ ਸਿਮਿਲਰ ਲੁਕਿੰਗ ਮੈਨ ਦੀ। ਇਸ ਤੋਂ ਬਾਅਦ ਹੈ why did the narrator consider Chandu the embodiment of perfection from him? ਕਿ ਉਸਨੂੰ ਪਰਫੈਕਟ ਕਿਉਂ ਮੰਨਦਾ ਸੀਗਾ?
He considered him as the embodiment of perfection because he could make and fly paper kites of complicated designs and balance them, which narrator could not do. He kites बना भी लेंदा सीगा, उसनु fly उड़ा भी देंदा सीगा ते उसनु balance भी कर लेंदा सीगा, पर narrator ਉਹ नहीं कर सकदा ਸੀਗਾ। ਤੇ ਉਸ ਤੋਂ ਬਾਅਦ ਵੱਡੇ ਕੁਐਸਚਨ ਵੀ ਸਿਰਫ 3 ਮਾਰਕਸ ਦੀ ਹੈਗੇ ਨੇ, ਤੇ ਵਰਡ ਲਿਮਿਟ ਵੀ ਹੁਣ ਸਿਰਫ 60 to 70 ਵਰਡਸ ਹੀ ਰਹਿ ਗਈ ਹੈ। ਤੇ ਇਸ ਵਿੱਚ ਅਸੀਂ ਲਿਖਣਾ ਡਰਾ ਬਰੀਫ ਕਰੈਕਟਰ ਸਕੈਚ ਆਫ ਹਸਨ ਦੇ ਬਾਰੇ ਲਿਖਣਾ। ਹਸਨ's attendance problem ਚੈਪਟਰ ਹੈ। Hassan was a college student. He was a bright student but was irregular in studies. He was hardly ever present in the class and was always short of attendance. He used to laugh at hard-working students and called them nerds. He would spend all his night listening to music and chatting with friends. When he grew up, nobody liked him in the office because of his bad behavior. He finally became a salesman. Of a computer software. The narrator encouraged him to work hard in life and he promised to follow her advice. ਤੇ ਇਹ ਸੀਗਾ ਹਸਨ's attendance problem। ਤੇ ਇਸ ਤੋਂ ਬਾਅਦ ਰਾਈਟ ਦ ਥੀਮ ਆਫ ਦ ਸਟੋਰੀ ਟੂ ਜੈਂਟਲਮੈਨ ਆਫ ਵਰੋਨਾ। ਤੇ ਜਨਰਲੀ 2 ਕੁਐਸਚਨਸ ਆਣਗੇ, ਇੱਕ ਕਰੈਕਟਰ ਸਕੈਚ ਦਾ ਆ ਸਕਦਾ, ਥੀਮ ਦਾ ਆ ਸਕਦਾ। ਤੇ ਥੀਮ ਵਿੱਚ ਅਸੀਂ ਲਿਖ ਸਕਦੇ ਹਾਂ that chapter 2 Gentlemen of Verona is based on the theme that we should face the misfortune of life boldly. The message is conveyed through the life struggle of 2 brothers, Nicola and Jacopo. They became homeless and orphans in their childhood, and their sister Lucia was suffering from tuberculosis of the spine. Yet they were hopeful towards life. They sold fruits and hawked newspapers. They worked hard for the treatment of their sister. The story conveys a message that sacrifice, sincerity, and devotion add new dignity to life and give a new hope to humanity. ਵੀ ਉਹਨਾਂ ਦੇ ਲਾਈਫ ਸਟਰਗਲ ਦੇ ਬਾਰੇ ਦੱਸਿਆ ਗਿਆ। ਤੇ ਇਸ ਚੈਪਟਰ ਦੀ ਥੀਮ ਹੈ ਕਿ ਫਿਰ ਵੀ ਉਹ ਹੋਪਫੁਲ ਸੀਗੇ, ਉਹ ਦਿਨ ਰਾਤ ਮਿਹਨਤ ਕਰਦੇ ਸੀਗੇ ਤਾਂ ਕਿ ਉਹ ਆਪਣੀ ਸਿਸਟਰ ਲੂਸੀਆ ਦਾ ਜਿਹੜਾ ਜੋ ਕਿ ਟਿਊਬਰਕਲੋਸਿਸ ਆਫ ਦਾ ਸਪਾਈਨ ਤੋਂ ਸਫਰ ਕਰ ਰਹੀ ਸੀ ਉਸਦਾ ਇਲਾਜ ਕਰਾ ਸਕਣ। ਇਸ ਤੋਂ ਬਾਅਦ ਹੈ ਗਿਵ ਅ ਬਰੀਫ ਕਰੈਕਟਰ ਸਕੈਚ ਆਫ ਭੋਲੀ's ਟੀਚਰ। ਤੇ ਇਸ ਵਿੱਚ ਅਸੀਂ ਲਿਖ ਸਕਦੇ ਹਾਂ ਭੋਲੀ's teacher was a kind lady. She was very sympathetic with Bholi and showed her great love and affection. When Bholi could not tell her name and cried, she spoke to Bholi in a very soothing voice and encouraged her to tell her name again. She encouraged Bholi to come to school every day. She gave new hope and new life to Bholi. She helped Bholi to build her self-esteem. When Bholi refused to marry Bishambar, she supported her decision of remaining single and becoming a teacher in her own school. She is an example of an ideal teacher. ਤੇ ਬਹੁਤ ਹੀ ਕਾਈਂਡ ਲੇਡੀ ਸੀ ਤੇ ਭੋਲੀ ਨਾਲ ਉਸਨੂੰ ਕਾਫੀ ਸਿੰਪੈਥੀ ਸੀ ਤੇ ਉਸਨੂੰ ਮੀਨਸ ਉਹ ਭੋਲੀ ਨੂੰ ਲਵ ਐਂਡ ਅਫੈਕਸ਼ਨ ਵੀ ਉਹ ਸ਼ੋ ਕਰਦੀ ਸੀ। ਤੇ ਜਦੋਂ ਭੋਲੀ ਆਪਣਾ ਨਾਮ ਨਹੀਂ ਦੱਸ ਸਕੀ ਸੀ ਤੇ ਉਹ ਰੋ ਰਹੀ ਸੀ ਤਾਂ ਬਹੁਤ ਹੀ ਪਿਆਰ ਨਾਲ ਉਸਨੇ ਉਸਨੂੰ ਹੌਸਲਾ ਦਿੱਤਾ ਤੇ ਕਿਹਾ ਵੀ ਤੂੰ ਆਪਣਾ ਨਾਮ ਬੋਲ ਸਕਦੀ ਹੈ ਤੇ ਉਸਨੇ ਉਸਨੂੰ ਨਵੀਂ ਉਮੀਦ ਅਤੇ ਨਵੀਂ ਜ਼ਿੰਦਗੀ ਦਿੱਤੀ। ਤੇ ਉਸਨੇ ਜਦੋਂ ਭੋਲੀ ਨੇ ਬਿਸ਼ੰਬਰ ਨਾਲ ਵਿਆਹ ਕਰਨ ਤੋਂ ਮਨਾ ਕਰਤਾ ਤਾਂ ਵੀ ਉਸਨੇ ਉਸਦੇ ਡਿਸੀਜਨ ਨੂੰ ਸਪੋਰਟ ਕੀਤਾ। ਤੇ ਅਗਲਾ Datta found a solution of his problem. Did it really work for him? Justify your answer. ਵੀ ਦੱਤਾ ਨੂੰ ਜਿਹੜਾ ਸੋਲੂਸ਼ਨ ਮਿਲ ਗਿਆ ਸੀਗਾ ਉਸਦੀ ਪ੍ਰੋਬਲਮ ਦਾ, ਕੀ ਪ੍ਰੋਬਲਮ ਸੀਗੀ, ਫੋਟੋ ਖਰਾਬ ਹੋ ਗਈ ਸੀ ਕਿ ਉਹ ਸੋਲੂਸ਼ਨ ਨੇ ਵਰਕ ਕੀਤਾ, ਇਸ ਗੱਲ ਨੂੰ ਜਸਟੀਫਾਈ ਕਰੋ। ਤੇ ਇਸ ਦਾ ਆਨਸਰ ਅਸੀਂ ਲਿਖ ਸਕਦੇ ਹਾਂ the framed photograph of the customer's grandfather was to be delivered in the next 3 days. Datta had ruined it by dropping the paint over it and rubbing it. He decided to replace the photograph with that of a similar looking man. When the customer saw the photograph, he said to Datta, "What have you done?" Datta feared that his trick had been discovered, but the customer said he asked for a cut mount frame with an oval shape, but it was a square one. He took the frame and went away. So Datta's solution to the problem of the spoiled photograph worked well. ਤੇ ਕੀ ਹੋਇਆ ਸੀਗਾ ਕਿ ਅਗਲੇ 3 ਦਿਨਾਂ ਵਿੱਚ ਉਸਨੇ ਫੋਟੋ ਫਰੇਮ ਕਰਕੇ ਦੇਣੀ ਸੀ, ਪਰ ਦੱਤਾ ਨੇ ਉਹ ਫੋਟੋ ਖਰਾਬ ਕਰਤੀ ਸੀ, ਖਰਾਬ ਹੋ ਗਈ ਸੀ ਤੇ ਉਸਨੇ ਸੋਚਿਆ ਵੀ ਉਹ ਫੋਟੋ ਨੂੰ ਰਿਪਲੇਸ ਕਰ ਦੇਗਾ ਕਿਸੇ ਹੋਰ ਦੀ ਫੋਟੋ ਦੇ ਨਾਲ, ਮੀਨਸ ਕਿ ਮਿਲਦੇ ਜੁਲਦੇ ਬੰਦੇ ਦੀ ਫੋਟੋ ਦੇ ਨਾਲ। ਤੇ ਜਦੋਂ ਫੋਟੋ ਰਿਪਲੇਸ ਹੋ ਗਈ ਤੇ ਫੋਟੋਗ੍ਰਾਫ ਰੈਡੀ ਹੋ ਗਈ ਤੇ ਕਸਟਮਰ ਨੇ ਕਿਹਾ ਕਿ ਤੂੰ ਇਹ ਕੀ ਕੀਤਾ, ਤੇ ਦੱਤਾ ਨੂੰ ਲੱਗਿਆ ਵੀ ਉਹ ਫੜਿਆ ਜਾਊਗਾ, ਬਟ ਕਸਟਮਰ ਨੇ ਇਹ ਕਹਿਤਾ ਕਿ ਤੂੰ ਕੱਟ ਮਾਊਂਟ ਫਰੇਮ ਦੇਤਾ ਸੀਗਾ, ਕਿ ਕੱਟ ਮਾਊਂਟ ਫਰੇਮ ਵਿਦ ਐਨ ਓਵਲ ਸ਼ੇਪ ਦੇਣਾ ਸੀਗਾ ਬਟ ਤੂੰ ਸਕੁਅਰ ਫਰੇਮ ਦੇਤਾ। ਬਟ ਕੋਈ ਗੱਲ ਨਹੀਂ, ਉਹ ਫਰੇਮ ਲੈ ਕੇ ਚਲਾ ਗਿਆ ਤੇ ਦੱਤਾ ਦਾ ਜਿਹੜਾ ਸੋਲੂਸ਼ਨ ਸੀਗਾ ਇਸ ਪ੍ਰੋਬਲਮ ਦਾ ਉਹ ਮੀਨਸ ਕਿ ਉਹ ਵਰਕਡ ਵੈਲ ਤੇ ਉਸਦੀ ਪ੍ਰੋਬਲਮ ਸੋਲਵ ਤੁਸੀਂ ਕਹਿ ਸਕਦੇ ਹੋ ਕਿ ਹੋ ਗਈ। ਤੇ ਦੋਸਤੋ ਐਸੇ ਕਿ ਮॉडल टेस्ट पेपर 2 ਮੈਨੂੰ ਪੂਰੀ ਉਮੀਦ ਹੈ ਕਿ ਆਪ ਸਾਰਿਆਂ ਨੇ ਪੇਪਰ ਬਹੁਤ ਹੀ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਵੀ ਅਸੀਂ ਇਸ ਦਾ ਇੱਕ ਕੁਐਸਚਨ ਹੈ ਉਹ ਸੋਲਵ ਕੀਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਆਪ ਸਾਰਿਆਂ ਦੀ ਫਾਈਨਲ ਐਗਜ਼ਾਮੀਨੇਸ਼ਨ ਵਿੱਚ ਵੀ ਕਾਫੀ ਹੈਲਪ ਕਰੇਗਾ ਉਸਦੀ ਪ੍ਰੈਪਰੇਸ਼ਨ ਵਿੱਚ।
ਤੇ ਅਗਲੇ ਵੀਡੀਓ ਵਿੱਚ ਅਸੀਂ ਆਪ ਸਾਰਿਆਂ ਨੂੰ ਮਿਲਾਂਗੇ ਮਾਡਲ ਟੈਸਟ ਪੇਪਰ 3 ਦੇ ਨਾਲ। ਇਸ ਤੋਂ ਪਹਿਲਾਂ ਅਸੀਂ ਪੀਐਸਸੀਬੀ ਵੱਲੋਂ ਇਸ਼ੂਡ ਮਾਡਲ ਟੈਸਟ ਪੇਪਰ 1 ਨੂੰ ਵੀ ਸੋਲਵ ਕੀਤਾ ਹੋਇਆ। ਜੇ ਕਿਸੇ ਨੇ ਉਹ ਵੀਡੀਓ ਨਹੀਂ ਦੇਖੀ ਤੇ ਉਸ ਨੂੰ ਵੀ ਜ਼ਰੂਰ ਦੇਖੋ। ਤੇ ਸਾਡੇ ਨਾਲ ਜੁੜਨ ਲਈ ਇਸ ਵੀਡੀਓ ਵਿੱਚ ਬਹੁਤ ਬਹੁਤ ਧੰਨਵਾਦ।